देगी मिर्च थोड़ी स्वाद अनुसार देगी मिर्च लाना हरी मिर्च भी पा सकते हो तुसीं नमक ते मिर्च ला दे तुसीं मशीन की हीट अपनी इस तरह हथ लग गया कोसी है हुण आपां इहदे विच शुरू कर देंगे मटर लाउण लई तुसीं इस तरह मटर लगा दो इहनूं साफ करके रखिया होया मैं ਆਪਾਂ ਲਾਵਾਂਗੇ ਇਹਦੇ ਉੱਪਰ ਸੌਸ ਲਾਉਣੀ ਆਪਾਂ ਹਲਕੀ ਜਿਹੀ ਸੌਸ ਇਹਦੇ ਉੱਪਰ ਹੁਣ 3 ਮਿੰਟ ਹੋ ਗਏ ਆਪਾਂ ਇਹਨੂੰ ਬਾਹਰ ਕੱਢਾਂਗੇ ਸੈਂਡਵਿਚ ਆਪਣਾ ਰੈਡੀ ਹੋ ਗਿਆ ਖਾਣ ਲਈ बहुत टेस्टी बनती है ਹੁਣ ਮੈਂ ਤੁਹਾਡੇ ਲਈ ਪੰਜਾਬੀ ਬੋਲੀਆਂ ਹੀ ਬੋਲੀਆਂ ਐਪ ਲਾਂਚ ਕੀਤੀ ਹੈ ਤੁਸੀਂ ਉਸ ਨੂੰ ਜਲਦੀ ਤੋਂ ਜਲਦੀ ਡਾਊਨਲੋਡ ਕਰੋ 5 ਸਟਾਰ ਦੇ ਕੇ ਮੇਰਾ ਹੌਸਲਾ ਵਧਾਓ ਵੇੜਾ ਨੀ ਵੇੜਾ ਕਰਿਆ ਛਗਣਾ ਦਾ ਵੀਡੀਓ ਦੇ ਥੱਲੇ ਐਪ ਦਾ ਲਿੰਕ ਦਿੱਤਾ ਹੋਇਆ ਹੈ ਤੁਸੀਂ ਉਸ ਨੂੰ ਡਾਊਨਲੋਡ ਕਰੋ